Hello students, welcome to all in my channel Preet Education. So students, ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਲਾਸ 9th ਦਾ ਮੈਥਸ ਦਾ ਜਿਹੜਾ ਟਰਮ 1 ਐਗਜ਼ਾਮ ਦੇ ਲਈ ਸਪਤੰਬਰ 2024 ਦੇ ਲਈ ਇੱਕ ਮੈਥ ਦਾ ਬਲੂ ਪ੍ਰਿੰਟ. ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਸੋ ਹੁਣੇ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਪ੍ਰੈਸ ਕਰਕੇ ਔਨ ਨੋਟੀਫਿਕੇਸ਼ਨ 'ਤੇ ਜ਼ਰੂਰ ਪ੍ਰੈਸ ਕਰ ਦਿਓ. ਤਾਂ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ. ਅਤੇ ਜਿਹੜਾ ਸਮਾਂ ਹੈਗਾ ਉਹ 3 ਘੰਟੇ ਦਾ ਪੇਪਰ ਦਾ ਅਤੇ ਕੁੱਲ ਅੰਕ ਨੇ 80. ਫਸਟ ਜ਼ਰੂਰੀ ਨੋਟ, ਭਾਗ ਊੜੇ ਵਿੱਚ ਪ੍ਰਸ਼ਨ 1 ਤੋਂ 3 ਤੱਕ ਹਨ ਅਤੇ ਪ੍ਰਸ਼ਨ 1 ਦੇ ਵਿੱਚ 16 ਪ੍ਰਸ਼ਨ ਬਹੁ ਵਿਕਲਪ ਪ੍ਰਸ਼ਨਾਂ ਵਾਲੇ ਇੱਕ ਇੱਕ ਅੰਕ ਵਾਲੇ ਹੋਣਗੇ. ਪ੍ਰਸ਼ਨ 2 ਦੇ ਵਿੱਚ 7 ਖਾਲੀ ਥਾਵਾਂ ਹੋਣਗੀਆਂ, ਉਹ ਵੀ ਇੱਕ ਇੱਕ ਨੰਬਰਾਂ ਵਾਲੀਆਂ. ਫਿਰ ਪ੍ਰਸ਼ਨ 3 ਦੇ ਵਿੱਚ ਜਿਹੜੇ ਕਿ ਸਹੀ ਗਲਤ ਹੋਣਗੇ ਅਤੇ ਉਹ ਵੀ ਇੱਕ ਇੱਕ ਨੰਬਰਾਂ ਵਾਲੇ. ਅੱਗੇ ਭਾਗ ਐਡ ਆ ਜਾਂਦਾ. ਭਾਗ ਐਡੀ ਵਿੱਚ ਤੁਹਾਨੂੰ 4 ਤੋਂ 7 ਤੱਕ 2-2 ਅੰਕਾਂ ਵਾਲੇ ਪ੍ਰਸ਼ਨ ਆਉਣਗੇ. ਭਾਗ ਈਡੀ ਵਿੱਚ 8 ਤੋਂ 13 ਤੱਕ ਤੁਹਾਨੂੰ 4-4 ਅੰਕਾਂ ਵਾਲੇ ਆਉਣਗੇ ਅਤੇ ਕਿਸੇ 3 ਪ੍ਰਸ਼ਨਾਂ ਵਿੱਚ ਅੰਦਰੂਨੀ ਛੂਟ ਦਿੱਤੀ ਹੋਵੇਗੀ. ਅਗਲਾ ਜੀ ਭਾਗ ਸੱਸੇ ਵਿੱਚ ਤੁਹਾਨੂੰ ਪ੍ਰਸ਼ਨ 14 ਤੋਂ 16 ਤੱਕ 6-6 ਅੰਕਾਂ ਵਾਲੇ ਹਨ ਅਤੇ ਇਹਨਾਂ ਸਾਰੇ ਪ੍ਰਸ਼ਨਾਂ ਵਿੱਚ ਅੰਦਰੂਨੀ ਛੂਟ ਹੋਵੇਗੀ. ਤਾਂ ਹਾਂਜੀ, ਫਸਟ ਤੁਹਾਡੇ ਅਧਿਆਇ ਦਾ ਨੰਬਰ ਨਾਮ ਸੋਰੀ, ਅਤੇ ਅੱਗੇ ਕੁੱਲ ਅੰਕ ਤੁਹਾਡੇ ਕਿਸ ਕਿਸ ਚੈਪਟਰ ਵਿੱਚ ਆਉਣੇ ਨੇ. ਅੱਗੇ 1 ਅੰਕ ਵਾਲੇ, 2 ਅੰਕ ਵਾਲੇ, 4 ਅਤੇ 6 ਅੰਕ ਵਾਲੇ. ਹਾਂਜੀ, ਫਸਟ ਆਉਂਦਾ ਤੁਹਾਡਾ ਸੰਖਿਆ ਪ੍ਰਣਾਲੀ, ਠੀਕ ਹੈ. ਇਹਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਹਾਂ ਨੰਬਰ ਸਿਸਟਮ. ਤਾਂ ਇਹਦੇ ਵਿੱਚੋਂ ਟੋਟਲ 10 ਨੰਬਰ ਦਾ ਪੇਪਰ, 6 ਅੰਕ ਵਾਲੇ 1 ਪ੍ਰਸ਼ਨ ਇਸ ਚੈਪਟਰ 'ਚੋਂ, 2 ਅੰਕ ਵਾਲੇ 2 ਪ੍ਰਸ਼ਨ, 4 ਅੰਕ ਵਾਲਾ ਕੋਈ ਪ੍ਰਸ਼ਨ ਨਹੀਂ ਆਉਣਾ ਇਹ 'ਚੋਂ, ਨਾ ਹੀ ਜਿਹੜਾ 6 ਅੰਕ ਵਾਲਾ ਆਉਣਾ ਇਹ 'ਚੋਂ, ਠੀਕ ਜੀ. ਅਗਲਾ ਬਹੁਪਦ, ਬਹੁਪਦ ਮਤਲਬ ਪੋਲੀਨੋਮੀਅਲਸ. ਤਾਂ ਇਹਦੇ ਵਿੱਚ ਤੁਹਾਨੂੰ ਜਿਹੜਾ ਕੁੱਲ 17 ਨੰਬਰ ਦਾ ਪੇਪਰ ਆਉਣਾ ਆ, 1-1 ਨੰਬਰਾਂ ਵਾਲੇ 5 ਪ੍ਰਸ਼ਨ ਆਉਣੇ ਨੇ, ਚੋਂ 2 ਅੰਕਾਂ ਵਾਲਾ ਕੋਈ ਪ੍ਰਸ਼ਨ ਨਹੀਂ, 4 ਅੰਕ ਵਾਲਾ ਵੀ ਕੋਈ ਪ੍ਰਸ਼ਨ ਨਹੀਂ, 6 ਅੰਕ ਵਾਲਾ ਇਹ 'ਚੋਂ ਜਿਹੜਾ ਆਏਗਾ, 2 ਪ੍ਰਸ਼ਨ ਆਉਣਗੇ 6 ਅੰਕ ਵਾਲੇ. ਅੱਗੇ ਨਿਰਦੇਸ਼ ਅੰਕ ਅਤੇ ਜਿਆਮਿਤੀ, ਇੰਗਲਿਸ਼ ਵਿੱਚ ਆਪਾਂ ਇਹਨੂੰ ਕਹਿੰਦੇ ਹਾਂ ਕੋਆਰਡੀਨੇਟ ਐਂਡ ਜਿਓਮੈਟਰੀ, ਠੀਕ ਹੈ, ਕੋਆਰਡੀਨੇਟ ਜਿਓਮੈਟਰੀ. ਤਾਂ ਇਹਦੇ ਵਿੱਚ ਤੁਹਾਨੂੰ ਕੁੱਲ 12 ਨੰਬਰ ਦਾ ਪੇਪਰ ਆਉਣਾ ਆ, 1-1 ਅੰਕ ਵਾਲੇ 4 ਪ੍ਰਸ਼ਨ, 2 ਅੰਕ ਵਾਲਾ ਕੋਈ ਪ੍ਰਸ਼ਨ ਨਹੀਂ ਆਉਣਾ, 4 ਅੰਕ ਵਾਲੇ 2 ਪ੍ਰਸ਼ਨ ਆਉਣੇ ਤੁਹਾਨੂੰ ਅਤੇ 6 ਅੰਕ ਵਾਲਾ ਵੀ ਕੋਈ ਪ੍ਰਸ਼ਨ ਨਹੀਂ ਆਉਣਾ. ਅਗਲਾ ਯੂਕਲੀਡ ਜਿਓਮੈਟਰੀ ਦੀ ਪਛਾਣ, ਜਾਣ ਪਛਾਣ. ਤਾਂ ਇਹਨੂੰ ਇੰਗਲਿਸ਼ ਵਿੱਚ ਆਪਾਂ ਕਹਿੰਦੇ ਹਾਂ ਇੰਟਰੋਡਕਸ਼ਨ ਟੂ ਯੂਕਲੀਡ ਜਿਓਮੈਟਰੀ. ਅਤੇ ਇਸ ਵਿੱਚੋਂ ਕੁੱਲ ਤੁਹਾਨੂੰ 4 ਨੰਬਰ ਦਾ ਪੇਪਰ ਆਉਣਾ ਅਤੇ 1-1 ਅੰਕ ਵਾਲੇ 4 ਪ੍ਰਸ਼ਨ, ਬਾਕੀ ਨਾ ਹੀ 2 ਅੰਕ ਵਾਲਾ, ਨਾ ਕੋਈ 4 ਅੰਕ ਵਾਲਾ ਆਉਣਾ 'ਚੋਂ, ਨਾ 6 ਅੰਕ ਵਾਲਾ ਆਉਣਾ, ਠੀਕ ਹੈ ਜੀ. ਅਗਲਾ ਜੀ ਦੇਖ ਲੈਂਦੇ ਹਾਂ ਰੇਖਾਵਾਂ ਅਤੇ ਕੋਣ. ਤਾਂ ਇਹਦੇ ਵਿੱਚੋਂ ਤੁਹਾਨੂੰ ਜਿਹੜਾ 14 ਨੰਬਰ ਦਾ ਪੇਪਰ ਆਉਣਾ ਟੋਟਲ, 1-1 ਅੰਕ ਵਾਲੇ ਤੁਹਾਨੂੰ 4 ਪ੍ਰਸ਼ਨ, 2-2 ਅੰਕਾਂ ਵਾਲੇ 'ਚੋਂ 2 ਪ੍ਰਸ਼ਨ ਆਉਣੇ ਨੇ, ਜਿਹੜੇ 4-4 ਅੰਕ ਵਾਲਾ ਕੋਈ ਪ੍ਰਸ਼ਨ ਨਹੀਂ ਆਉਣਾ ਇਹ 'ਚੋਂ, 6 ਅੰਕ ਵਾਲਾ 1 ਪ੍ਰਸ਼ਨ ਆਏਗਾ. ਰੇਖਾਵਾਂ ਅਤੇ ਕੋਣ ਮਤਲਬ ਲਾਈਨਸ ਐਂਡ ਐਂਗਲਸ. ਅੱਗੇ ਤ੍ਰਿਭੁਜ, ਠੀਕ ਹੈ, ਟ੍ਰਾਇੰਗਲਸ. ਅਤੇ ਇਹਦੇ 'ਚ ਤੁਹਾਨੂੰ ਟੋਟਲ ਕਿੰਨੇ ਨੰਬਰ ਦਾ ਪੇਪਰ ਆਉਣਾ, 12 ਨੰਬਰ ਦਾ. 1-1 ਅੰਕ ਵਾਲੇ 4 ਪ੍ਰਸ਼ਨ ਆਉਣਗੇ, 2-2 ਅੰਕ ਵਾਲਾ ਕੋਈ ਪ੍ਰਸ਼ਨ ਨਹੀਂ, ਅਤੇ 4-4 ਅੰਕ ਵਾਲੇ 2 ਪ੍ਰਸ਼ਨ ਆਉਣੇ ਇਹਦੇ 'ਚੋਂ, ਅਤੇ 6 ਅੰਕ ਵਾਲਾ ਵੀ ਕੋਈ ਪ੍ਰਸ਼ਨ ਨਹੀਂ ਆਉਣਾ. ਅਗਲਾ ਜੀ ਹੀਰੋ ਦਾ ਸੂਤਰ, ਹੈਰਨਸ ਫਾਰਮੂਲਾ. ਤੇਰੇ 'ਚ ਤੁਹਾਨੂੰ ਕੁੱਲ 11 ਨੰਬਰ ਦਾ ਪੇਪਰ ਆਉਣਾ, 1-1 ਅੰਕ ਵਾਲੇ 3 ਪ੍ਰਸ਼ਨ, ਠੀਕ ਹੈ, 2-2 ਅੰਕ ਵਾਲਾ ਕੋਈ ਪ੍ਰਸ਼ਨ ਨਹੀਂ ਆਉਣਾ ਇਹ 'ਚੋਂ, 4-4 ਅੰਕ ਵਾਲੇ 2 ਪ੍ਰਸ਼ਨ ਆਉਣੇ ਆ, ਅਤੇ 6 ਅੰਕ ਵਾਲਾ ਵੀ ਕੋਈ ਪ੍ਰਸ਼ਨ ਨਹੀਂ ਆਉਣਾ ਇਹ 'ਚੋਂ. ਅੱਗੇ ਕੁੱਲ ਜੋੜ 80 ਨੰਬਰ, ਠੀਕ ਹੈ, ਅਤੇ 1-1 ਅੰਕ ਵਾਲੇ 30 ਕੁਸ਼ਚਨ ਹੋ ਗਏ, ਅਤੇ 2-2 ਅੰਕ ਵਾਲੇ ਤੁਹਾਨੂੰ ਜਿਹੜੇ 4 ਕੁਸ਼ਚਨ ਹੋ ਗਏ ਤੁਹਾਡੇ ਆਉਣੇ, ਅਤੇ 4-4 ਅੰਕ ਵਾਲੇ 6 ਹੋ ਗਏ, ਅਤੇ ਜਿਹੜੇ 6-6 ਅੰਕਾਂ ਵਾਲੇ 3 ਹੋ ਗਏ. ਓਕੇ ਜੀ.
ਹਾਂਜੀ ਅੱਗੇ ਤੁਹਾਡਾ ਨੋਟ ਲਿਖਿਆ ਹੋਇਆ ਆ ਵੀ ਇਹਦੇ ਵਿੱਚ ਨੋਟਸ ਲਿਖਿਆ ਆ ਕਿ ਤੁਹਾਡੇ ਜਿਹੜੇ ਕੰਪੀਟੈਂਸੀ ਟੈਸਟ ਹੁੰਦੇ ਆਪਾਂ ਬੇਸਡ ਕੁਐਸਚਨ ਹੈਗੇ ਉਹ ਜਿਹੜੇ ਟੈਸਟ ਹੁੰਦੇ ਤੁਹਾਡੇ ਉਹਨਾਂ ਵਿੱਚੋਂ ਜਿਹੜਾ ਕਿ 40% ਜਿਹੜਾ ਇਹਨਾਂ ਵਿੱਚ ਪੁੱਛਿਆ ਜਾਏਗਾ ਇੱਕ ਇੱਕ ਨੰਬਰ ਜੇ ਤੁਹਾਨੂੰ ਪ੍ਰਸ਼ਨ ਆਉਣੇ ਨੇ ਮੈਥ ਦੇ ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਕੰਪੀਟੈਂਸੀ ਟੈਸਟ ਹੈਗਾ ਤੁਹਾਡਾ ਉਹਦੇ ਨਾਲ ਰਿਲੇਟਡ ਕੁਐਸਚਨ ਜਿਹੜੇ ਆਉਣਗੇ ਤੁਹਾਨੂੰ ਪੇਪਰ ਦੇ ਵਿੱਚ ਠੀਕ ਹੈ ਅਤੇ ਜਿੱਦਾਂ ਤੁਹਾਡਾ 27 ਤਰੀਕ ਨੂੰ ਪੇਪਰ ਹੋਣਾ ਹੈ ਕੰਪੀਟੈਂਸੀ ਦਾ 6 to 10th ਕਲਾਸ ਦਾ ਅਤੇ ਉਹ ਜਿਹੜਾ ਤੁਹਾਨੂੰ ਵੱਖਰੇ ਤਰੀਕੇ ਨਾਲ ਨਹੀਂ ਹੋਏਗਾ ਉਹ ਤੁਹਾਡੇ ਜਿਹੜੇ ਪੇਪਰਸ ਨੇ ਸਤੰਬਰ ਪੇਪਰ ਟਰਮ ਬਣਦੇ ਉਹਨਾਂ ਵਿੱਚ ਹੀ ਜਿਹੜਾ ਲਿਆ ਜਾਵੇਗਾ ਉਸ ਪੇਪਰਾਂ ਦੇ ਵਿੱਚ ਤੁਹਾਨੂੰ ਜਿਹੜਾ 1 marks ਜਿਹੜੇ ਓਬਜੈਕਟਿਵ ਟਾਈਪ ਜਿਹੜਾ ਤੁਹਾਡਾ ਪਾਰਟ ਹੁੰਦਾ ਪੇਪਰ ਦਾ ਉਸ ਵਿੱਚ ਤੁਹਾਨੂੰ ਉਹ ਕੁਐਸਚਨਸ ਆ ਜਾਣਗੇ ਠੀਕ ਹੈ ਸੋ ਤੁਹਾਨੂੰ ਵੱਖਰੇ ਤੌਰ 'ਤੇ ਉਸਦਾ ਪੇਪਰ ਨਹੀਂ ਆਏਗਾ ਠੀਕ ਹੈ ਜੀ ਇਸ ਵਿੱਚ ਇਹੀ ਸੀਗਾ ਅਤੇ ਅੱਗੇ ਜਿਹੜੇ ਤੁਹਾਡੇ 2 monthly ਹੋਣਗੇ ਨਵੰਬਰ ਦੇ ਵਿੱਚ ਹੋਣੇ ਨੇ ਉਹਦੇ ਵਿੱਚ ਵੀ ਤੁਹਾਨੂੰ ਜਿਹੜਾ 40% ਇਸ ਕੰਪੀਟੈਂਸੀ ਦਾ ਹੀ ਮਿਲੂਗਾ ਓਕੇ ਜੀ ਤਾਂ ਇਹੀ ਸੀ ਤੁਹਾਡਾ 9th ਕਲਾਸ ਦੇ ਸਟੂਡੈਂਟਸ ਦਾ ਬਲੂ ਪ੍ਰਿੰਟ ਅਤੇ ਇਸ ਦੇ ਜਿਹੜੇ ਅਸੀਂ ਸੈਂਪਲ ਪੇਪਰਸ ਵੀ ਅਪਲੋਡ ਕਰਾਂਗੇ ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਣਾ ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ ਸੋ ਹੈਵ ਅ ਨਾਈਸ ਡੇ ਐਂਡ ਥੈਂਕਸ ਫਾਰ ਵਾਚਿੰਗ ਮਾਈ ਵੀਡੀਓ